40 करोड़ 96 लाख रुपए घटे वाला है। श्रोमणी कमेटी के जनरल सकत्तर एडवोकेट भगवान सिंह से आकर ने बजट पेश किया। बजट 40 करोड़ 66 लाख रुपए घटे वाला है। श्रोमणी कमेटी के जनरल सकत्तर एडवोकेट भगवान सिंह से आकर ने बजट पेश किया। उन्होंने इस बारे दी अनुमानित आमदन 800 करोड़ 93 लाख रुपए होगी। गुरुद्वारे की आमदन से यह प्रभाव कोरोना कारण पे है, जिस कारण बजट भी 25 अप्रैल नतीजा 28 अप्रैल ऐलाना जाएगा। जिला कचहरी भी चाहे धनबाद ने कोरोना के केसों को लेकर देखने में आया है कि 2 जजा समेत 40 के करीब अधिकारी कोरोना की चपेट में आए हैं, जिसके चलते 12 एसोसिएशन के वकील और 4 जज साहबान विचाले हुई मीटिंग में यह फैसला लिया गया है कि 10 अप्रैल के बाद जमानत सटे और होर जरूरी कामों के अलावा बाकी कामों पर रोक लगा दी गई है। मैं विपन कुमार टंड, एडवोकेट प्रेजिडेंट बार एसोसिएशन अमृतसर। कोविड का जिहड़ी हालात ने वो फिर दिनों दिन खराब होते जा रहे हैं। साढ़े अमृतसर कोर्ट्स के जोड़े टैसट होए ने वो साढ़े 2 जज साहबान के अलावा 40 के करीब जोड़े मुलाजम इंपलाई ने कोर्ट के वो पॉजिटिव जोड़े पाए गए ने। उन्होंने वकीलों की सेहत को मुख रखद हो बार एसोसीएशन ने अज मीटिंग की इंचार्ज डिस्ट्रिक्ट जज के नाल। असी ये यूनैनिमस एक फैसला लिया कि 10 अप्रैल तक जोड़ा कोर्ट्स का काम है उन्होंने बहुत ज़्यादा घटा दिता जाएगा। उदेच बेल मैटर, स्टे मैटर ते होर अर्जेंट वर्क तो अलावा कोई भी काम जिहड़ा नहीं होएगा। ते एविडेंस ते बाकी सारे ही केसां दीआं जिहड़ीआं ओह तरीकां पा दित्तीआं जाणगीआं। कोई किसी भी केस दे विच कोई भी जज साहबान कोई एडवर्स आर्डर जिहड़ा ओह नहीं करनगे, जिहदे नाल एडवोकेट दा जां लिटीगेंट दा कोई नुकसान होवे, ऐसा कोई ऑर्डर नहीं होएगा। बाकी सैनिटाइजेशन की जिहड़ी आ ओह मुहिम चल रही है, सारी कचहरी नूं सैनिटाइज करा रहे हैं। तो होर भी जिहड़ियां हदायतां ने COVID-19 दीआं उहनूं मद्देनज़र रख के मैं सारे ही मैंबर साहबां नूं अपील करदा कि वह हदायतों की पालना जिहड़ी आ बड़ी सख्ती दे नाल कीती जावे, क्योंकि असीं तां ही अपना ते बाकी सारिआं दा जिहड़ा बचाव कर सकदे हां। इस दे अलावा अज मैनूं भारतीय जनता पार्टी के लीगल से इस तरह के इंसीडेंट जिहड़े आ किसी भी पर्सन नूं किसी भी होर एसोसीएशन नूं इस तरह का कानून नूं अपने हाथ विच लैण दा कोई जिहड़ा नहीं होना चाहिए। और जिहड़ी एक्शन की डिमांड कर रहे असीं भी पुरजोर अपील करांगे सरकार नूं कि जिहड़े जिहड़े बंदे कल्परेट ने, क्योंकि वो किसी नाल भी संबंध नहीं रखते, कल्परेट जिहड़ा वो कल्परेट ही हुंदा, उन्हां दे खिलाफ जो सख्त एक्शन जिहड़ा बनदा ਉਹ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਸਰ ਕੀ 10 ਅਪ੍ਰੈਲ ਤੋਂ ਬਾਅਦ ਕੀ ਕੋਰਟਾਂ ਜਿਹੜੀਆਂ ਨੇ ਉਹ ਪ੍ਰੋਪਰ ਬੰਦ ਹੋਣਗੀਆਂ ਜਾਂ ਕਿਸ ਤਰ੍ਹਾਂ? 10 ਅਪ੍ਰੈਲ ਤੱਕ ਜਿਹੜਾ ਕੋਰਟ ਦਾ ਵਰਕ ਆ ਜੇ, ਕਿਉਂਕਿ ਪੀਕ ਤੇ ਕਹਿੰਦੇ 10 ਅਪ੍ਰੈਲ ਤੱਕ ਜਾਣਾ ਹੈ ਕੰਮ, ਤੇ ਉਸ ਤੋਂ ਬਾਅਦ ਜੋ ਰਿਪੋਰਟਾਂ ਆ ਰਹੀਆਂ ਨੇ ਕਿ ਉਸ ਤੋਂ ਬਾਅਦ ਇਹਦਾ ਡਾਊਨਫਾਲ ਸ਼ੁਰੂ ਹੋਏਗਾ। ਇਸ ਕਰਕੇ ਅਸੀਂ ਉਹ ਕਰੋਨਾ ਦੀ ਚੇਨ ਨੂੰ ਬ੍ਰੇਕ ਕਰਨ ਵਾਸਤੇ ਅਜੇ ਹਾਲ ਦੀ ਘੜੀ 10 ਤੱਕ ਦਾ ਇਹ ਫੈਸਲਾ ਲਿਆ ਕਿ ਜਿਹੜੀ ਪਬਲਿਕ ਫੁੱਟਫਾਲ ਆ ਕਚਹਿਰੀ ਦੇ ਅੰਦਰ ਉਹ ਬਹੁਤ ਘਟਾਈ ਜਾਵੇ ਤਾਂ ਕਿ ਉਹ ਕਰੋਨਾ ਦੀ ਚੇਨ ਜਿਹੜੀ ਉਹਨੂੰ ਤੋੜਿਆ ਜਾ ਸਕੇ। ਸਰ ਜਿਸ ਤਰ੍ਹਾਂ 1 ਸਾਲ ਪੂਰਾ ਕੋਟਾ ਬੰਦ ਰਹੀਆਂ, ਕੰਮ ਨਹੀਂ ਚੱਲੇ ਜੀ, ਤੇ ਹੁਣ ਮਹਾਂਮਾਂ ਜਿਹੜਾ ਸਾਲ ਸੀਗਾ ਉਹਦੇ ਵਿੱਚ ਕੰਮ, ਦੇਖੋ ਜੀ ਸਾਡਾ ਐਡਵੋਕੇਟਸ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਅਦਾਲਤਾਂ ਦੇ ਬੰਦ ਹੋਣ ਕਰਕੇ। ਪਰ ਦੂਸਰੇ ਤਰਫ ਜੇ ਇਸ ਚੀਜ਼ ਨੂੰ ਦੇਖੀਏ, ਕਿਉਂਕਿ ਅਸੀਂ ਹੀ ਹਾਈ ਕੋਰਟ ਦੇ ਨਾਲ ਗੱਲਬਾਤ ਕਰਕੇ ਕੋਟਾਂ ਨੂੰ ਬੜੀ ਮੁਸ਼ਕਲ ਨਾਲ ਖੁਲਵਾਇਆ ਸੀ ਅਤੇ ਕੰਮ ਸਟਾਰਟ ਕਰਾਇਆ ਸੀ, ਪਰ ਸਿਹਤ ਨੂੰ ਵੀ ਜਿਹੜਾ ਮੱਦੇਨਜ਼ਰ ਰੱਖਣਾ ਜਿਹੜਾ ਬਹੁਤ ਜ਼ਰੂਰੀ ਆ, ਕਿਉਂਕਿ ਵਕੀਲ ਸਾਹਿਬਾਨ ਅਤੇ ਬਾਕੀ ਸਾਰੇ ਜਿਹੜੇ ਜੁਡੀਸ਼ੀਅਲ ਅਫਸਰ ਨੇ ਇਹ ਸਿਹਤ ਜਾਬ ਹੋਣਗੇ ਤਾਂ ਹੀ ਕੰਮ ਪ੍ਰੋਪਰ ਤਰੀਕੇ ਨਾਲ ਕਰ ਸਕਣਗੇ। ਸੋ ਅਸੀਂ ਇਹ ਮੁਕੰਮਲ ਤੌਰ 'ਤੇ ਕੰਮ ਨੂੰ ਬੰਦ ਨਹੀਂ ਕੀਤਾ, ਜਿਹੜੇ ਅਰਜੈਂਸੀ ਵਾਲੇ ਕੇਸ ਆ ਉਹ ਚੱਲਦੇ ਰਹਿਣਗੇ, ਬਾਕੀ ਕੇਸਾਂ ਦੇ ਵਿੱਚ ਜਿਹੜੀਆਂ ਉਹ 10 ਤੋਂ 15 ਦਿਨ ਦੀਆਂ ਜਿਹੜੀਆਂ ਡੇਟਾਂ ਨੇ ਜਿਹੜੀਆਂ ਬਹੁਤ ਲੰਬੀਆਂ ਡੇਟਾਂ ਨਹੀਂ, ਅਸੀਂ ਰਿਕੁਐਸਟ ਇਹੀ ਕੀਤੀ ਆ ਕਿ ਬਹੁਤ ਲੰਬੀਆਂ ਡੇਟਾਂ ਨਾ ਪਾਈਆਂ ਜਾਣ, ਛੋਟੀਆਂ ਡੇਟਾਂ ਹੀ ਪਾ ਕੇ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਹੋਣਗੇ ਉਹਦੇ ਮੁਤਾਬਕ ਜਿਹੜਾ ਨਵਾਂ ਫੈਸਲਾ ਲਿਆ ਜਾਏਗਾ।
ਭਾਜਪਾ ਆਗੂ ਤਰਨ ਚੁੱਕ ਨੇ ਕਿਹਾ ਕਿ 11 ਰਾਜਾਂ ਦੇ ਵਿੱਚ ਕਿਸਾਨਾਂ ਦਾ ਪੈਸਾ ਸਿੱਧਾ ਉਹਨਾਂ ਦੇ ਅਕਾਊਂਟ ਵਿੱਚ ਜਾਂਦਾ ਹੈ। ਕੱਲੀ ਪੰਜਾਬ ਸਰਕਾਰ ਕਿਸਾਨਾਂ ਦੇ ਪੈਸੇ ਦੇ ਵਿੱਚ ਰੋੜਾ ਬਣੀ ਹੋਈ ਹੈ ਔਰ ਉਹਨਾਂ ਨੇ ਕੀ ਕਿਹਾ ਆਓ ਦੇਖਦੇ ਹਾਂ। ਭਾਅ ਜੀ ਜਿਸ ਤਰੀਕੇ ਨਾਲ APMC ਐਕਟ ਨੂੰ ਲੈ ਕੇ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਇਹ ਕਿਸਾਨਾਂ ਦੇ ਹੱਕ 'ਚ ਨਹੀਂ, ਹੁਣ ਸਰਕਾਰ ਜਿਹੜੀ ਹੈ ਪੈਸੇ ਦੀ ਗੱਲ ਆ ਰਹੀ ਕਿ ਡਾਇਰੈਕਟ ਕਿਸਾਨਾਂ ਦੇ ਹੱਕ 'ਚ ਜਾਣਗੇ ਨਹੀਂ। ਪਿਊਸ਼ ਗੋਇਲ ਨੇ ਚਿੱਠੀ ਲਿਖੀ ਅਮਰਿੰਦਰ ਸਿੰਘ, ਐਸਾ ਹੈ ਕਿ ਕਿਸਾਨਾਂ ਦੇ ਹਿੱਤ ਵਿੱਚ ਕੰਮ ਕਰਨਾ ਭਾਰਤੀ ਜਨਤਾ ਪਾਰਟੀ ਦੀ ਗੁੜਤੀ 'ਚ ਹੈ ਔਰ ਪਿਛਲੇ 6 ਸਾਲਾਂ ਦੀ 7 ਸਾਲਾਂ ਦੀ ਨਰਿੰਦਰ ਮੋਦੀ ਦੀ ਸਰਕਾਰ ਨੇ ਦਿਨ ਪ੍ਰਤੀ ਦਿਨ ਕਿਸਾਨਾਂ ਦੀ ਜ਼ਿੰਦਗੀ 'ਚ ਪਰਿਵਰਤਨ ਲਿਆਉਣਾ ਸੀ, ਉਹਨਾਂ ਦੀ ਆਮਦਨ ਨੂੰ 2 ਗੁਣਾ ਕਰਨ ਦੇ ਸੰਕਲਪ ਨੂੰ ਪੂਰਾ ਕਰਨ ਵਾਸਤੇ ਕੰਮ ਕੀਤਾ। ਹੁਣ ਇਹ ਵੀ ਫੈਸਲਾ 2018 'ਚ ਹੋਇਆ ਸੀ ਜਿਹਦੇ 'ਚ ਦੇਸ਼ ਦੀਆਂ 12 ਸਟੇਟਾਂ ਦੇ ਜਿਹਦੇ 'ਚ ਪੰਜਾਬ ਵੀ ਸ਼ਾਮਿਲ ਸੀ, ਬਹਿ ਕੇ ਫੈਸਲਾ ਕੀਤਾ ਕਿ ਕਿਸਾਨ ਨੂੰ ਪੈਸਾ ਉਹਦੇ ਸਿੱਧੇ ਅਕਾਊਂਟ 'ਚ ਜਾਣਾ ਚਾਹੀਦਾ। ਅਤੇ ਕੋਈ ਪ੍ਰੋਡਿਊਸ ਕਿਸਾਨ ਕਰ ਰਿਹਾ ਅਤੇ ਕਿਸਾਨ ਨੂੰ ਉਹਦਾ ਚੈੱਕ ਮਿਲਣਾ ਚਾਹੀਦਾ, ਉਹਦਾ RTGS ਉਹਦੇ ਅਕਾਊਂਟ 'ਚ ਜਾਣੀ ਚਾਹੀਦੀ। ਪਰ ਦੁਰਭਾਗ ਹੈ ਕਿ 11 ਸਟੇਟਾਂ 'ਚ ਤਾਂ ਹੋ ਗਿਆ, ਹਿੰਦੁਸਤਾਨ ਸਾਰੇ 'ਚ ਹੋ ਗਿਆ, ਹਰਿਆਣਾ 'ਚ ਹੋ ਗਿਆ। ਪੰਜਾਬ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰੋੜੇ ਅਟਕਾ ਰਹੀ ਹੈ ਔਰ ਉਹ ਨਹੀਂ ਚਾਹੁੰਦੀ ਕਿ ਪੰਜਾਬ ਦੇ ਕਿਸਾਨ ਨੂੰ ਸਿੱਧਾ ਪੈਦਾ ਮਿਲ ਸਕੇ। ਇਹ ਕਿਸਾਨ ਵਿਰੋਧੀ ਕਦਮ ਹੈ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦਾ ਔਰ ਸਾਨੂੰ ਇਹਨੂੰ ਤੁਰੰਤ ਲਾਗੂ ਕਰਨਾ ਚਾਹੀਦਾ। ਕਿਸਾਨ ਜਿਹਨੇ ਪ੍ਰੋਡਿਊਸ ਪੈਦਾ ਕੀਤੀ ਹੈ, ਮਿਹਨਤ ਕਰਕੇ ਖੂਨ ਪਸੀਨਾ ਵਹਾ ਕੇ ਮਿੱਟੀ 'ਚ ਮਿੱਟੀ ਹੋ ਕੇ ਉਹ ਉਪਜ ਉਹਦੇ ਉਹਦਾ ਪੈਸਾ ਉਹਦੇ ਅਕਾਊਂਟ 'ਚ ਆਉਣਾ ਚਾਹੀਦਾ ਹੈ। ਜੇ 1975 ਰੁਪਏ ਤੈਅ ਹੋਇਆ ਤਾਂ 1975 ਪੂਰੇ ਦੇ ਪੂਰੇ ਕਿਸਾਨ ਦੀ ਜੇਬ 'ਚ ਜਾਣ, ਨਾ ਕਿ ਕਿਸੇ ਹੋਰ ਦੇ ਕਾਟ ਪਾਟ 'ਚ ਔਰ ਝੂਠ ਸੱਚ 'ਚ ਕਿਸਾਨ ਦਾ ਨੁਕਸਾਨ ਹੋਵੇ। ਇਸ ਪਿੱਛੇ ਨਰਿੰਦਰ ਮੋਦੀ ਜੀ ਦੀ ਸਰਕਾਰ ਨੇ ਬਹੁਤ ਸ਼ਲਾਘਾਯੋਗ ਕਦਮ ਚੁੱਕਿਆ ਔਰ ਕਿਸਾਨ ਭਰਾਵਾਂ ਨੂੰ ਸਮਝ ਆਉਣਾ ਚਾਹੀਦਾ ਕਿ ਜਿਹੜੇ ਲੋਕ ਅੱਜ ਤੱਕ ਢੋਂਗ ਰਚਦੇ ਪਏ ਨੇ ਕਿ ਉਹ ਕਿਸਾਨੀ ਔਰ ਕਿਸਾਨ ਦੇ ਨਾਲ ਨੇ, ਉਹ ਕਿੰਨੇ ਕਿਸਾਨ ਔਰ ਕਿਸਾਨੀ ਨਾਲ ਨੇ ਜਿਹੜੇ ਅੱਜ ਕਿਸਾਨ ਦੀ ਜੇਬ 'ਚ ਡਾਇਰੈਕਟ ਪੈਸਾ ਪਹੁੰਚਣ ਦੇ ਵਿੱਚ ਰੁਕਾਵਟ ਬਣ ਕੇ ਬੈਠੇ। ਆੜ੍ਹਤੀ ਐਸੋਸੀਏਸ਼ਨ ਕਹਿ ਰਿਹਾ ਹੈ ਕਿ ਅਸੀਂ ਲੋਕ ਜਿਹੜੀ ਮਦਦ ਕਰ ਰਹੇ ਹਾਂ ਕਿਸਾਨੀ ਅੰਦੋਲਨ ਦੀ, ਇਸ ਕਰਕੇ ਸਰਕਾਰ ਆੜ੍ਹਤੀਆਂ ਨੂੰ ਦੱਬਣ ਦੀ ਕੋਸ਼ਿਸ਼। ਐਸਾ ਕਿ 2018 'ਚ ਫੈਸਲਾ ਆਇਆ ਉਦੋਂ ਅੰਦੋਲਨ ਹੀ ਨਹੀਂ ਸੀ ਸ਼ੁਰੂ ਹੋਇਆ, ਲੇਕਿਨ ਅਸੀਂ ਲੁੱਟ ਦਾ ਲਾਇਸੈਂਸ ਨਹੀਂ ਦੇ ਸਕਦੇ। ਕੇਂਦਰ ਸਰਕਾਰ ਪੈਸਾ ਦੇਣਾ ਚਾਹ ਰਹੀ ਹੈ ਕਿਸਾਨ ਨੂੰ ਔਰ 3500 ਕਰੋੜ ਰੁਪਏ ਸਟੇਟ ਗੌਰਮੈਂਟ ਉਹ 'ਚੋਂ ਲੈ ਜਾਂਦੀ, ਕਿਸਾਨ ਨੂੰ ਪੂਰਾ ਪੈਸਾ ਹੀ ਨਹੀਂ ਮਿਲ ਰਿਹਾ। ਅਸੀਂ ਕਿਸਾਨ ਦੇ ਹਿੱਤ 'ਚ ਔਰ 2018 'ਚ ਅੰਦੋਲਨ ਹੀ ਨਹੀਂ ਸ਼ੁਰੂ ਹੋਇਆ ਸੀ ਭਾਈ ਸਾਹਿਬ। ਐਸੇ 'ਚ ਜਿਹੜੇ ਲੋਕ ਆੜ੍ਹਤੀ ਐਸੋਸੀਏਸ਼ਨ ਵਾਲੇ ਕਹਿ ਰਹੇ ਨੇ ਆੜ੍ਹਤੀਆਂ ਨੇ ਆੜ੍ਹਤ ਮਿਲਣੀ ਉਹਨਾਂ ਨੂੰ, ਲੇਕਿਨ ਕਿਸਾਨ ਦਾ ਪੈਸਾ ਕਿਸਾਨ ਕੋਲ ਹੀ ਜਾਣਾ ਚਾਹੀਦਾ। ਸਿੰਘ ਸਾਹਿਬਾਂ ਦੀ ਇੱਕ ਮਹੱਤਵਪੂਰਨ ਬੈਠਕ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵਿੱਚ ਆਯੋਜਿਤ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਈ ਮੁੱਦਿਆਂ 'ਤੇ ਚਰਚਾ ਕੀਤੀ। ਕਿਹਨਾਂ ਮੁੱਦਿਆਂ 'ਤੇ ਇਸ ਬੈਠਕ ਦੇ ਵਿੱਚ ਚਰਚਾ ਕੀਤੀ ਗਈ ਆਓ ਦੇਖਦੇ ਹਾਂ। ਅੱਜ ਮਿਤੀ 18 ਚੇਤ ਸੰਮਤ ਨਾਨਕਸ਼ਾਹੀ 553 ਮੁਤਾਬਕ 31 ਮਾਰਚ 2021 ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ, ਜਿਸ ਵਿੱਚ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਅਤੇ ਅਹੁਦੇਦਾਰਾਂ ਨੂੰ ਸੁਣਨ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਨੇ ਵਿਚਾਰ ਕੀਤੀ ਅਤੇ ਫੈਸਲਾ ਹੋਇਆ। ਚੀਫ ਖਾਲਸਾ ਦੀਵਾਨ ਦੇ ਵਿਧਾਨ ਅਨੁਸਾਰ ਜਿਨ੍ਹਾਂ ਮੈਂਬਰਾਂ ਨੇ ਅੰਮ੍ਰਿਤ ਨਹੀਂ ਛਕਿਆ, ਕੁਝ ਮੈਂਬਰਾਂ ਨੇ ਅੰਮ੍ਰਿਤ ਛਕਣ ਤੋਂ ਬਾਅਦ ਵੀ ਰਹਿਤ ਪੱਖੋਂ ਢਲਾਈ ਕੀਤੀ ਹੈ ਅਤੇ ਕਈ ਮੈਂਬਰ ਕਕਾਰਾਂ ਤੋਂ ਰਹਿਤ ਹਨ, ਇਸ ਲਈ ਅੱਜ ਤੋਂ 2 ਮਹੀਨੇ ਦੇ ਅੰਦਰ ਅੰਦਰ ਦੀਵਾਨ ਦੇ ਸਾਰੇ ਮੈਂਬਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਜਿਸ ਵੀ ਮੈਂਬਰ ਕੋਲੋਂ ਰਹਿਤ ਵਿੱਚ ਭੁੱਲ ਹੋਈ ਹੈ ਜਾਂ ਕਰ ਰਹੇ ਹੈ, ਉਹ 5 ਤਖ਼ਤ ਸਾਹਿਬਾਨ ਵਿੱਚੋਂ ਕਿਸੇ ਵੀ ਤਖ਼ਤ ਸਾਹਿਬ 'ਤੇ 5 ਪਿਆਰੇ ਸਾਹਿਬਾਨ ਦੇ ਸਨਮੁਖ ਪੇਸ਼ ਹੋ ਕੇ ਸੁਧਾਈ ਕਰਵਾਉਣ। ਜੇਕਰ ਕੋਈ ਮੈਂਬਰ ਅਜਿਹਾ ਕਰਨ ਨੂੰ ਤਿਆਰ ਨਹੀਂ ਤਾਂ ਉਹ ਦੀਵਾਨ ਦੀ ਮੈਂਬਰੀ ਤੋਂ ਆਪਣੇ ਆਪ ਹੀ ਅਸਤੀਫਾ ਦੇ ਦੇਵੇ ਜਾਂ ਚੀਫ ਖਾਲਸਾ ਦੀਵਾਨ ਉਹਦੀ ਮੈਂਬਰਸ਼ਿਪ ਰੱਦ ਕਰੇ। 2 ਮਹੀਨਿਆਂ ਬਾਅਦ ਕਿਸੇ ਵੀ ਸਮੇਂ ਦੀਵਾਨ ਦੇ ਸਾਰੇ ਮੈਂਬਰਾਂ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਨਮੁਖ ਹਾਜ਼ਰ ਕਰਕੇ ਪੁੱਛਗਿੱਛ ਕੀਤੀ ਜਾ ਸਕਦੀ ਹੈ। ਚੀਫ ਖਾਲਸਾ ਦੀਵਾਨ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਪਿਛਲੇ ਸਮੇਂ ਸੰਵਿਧਾਨ ਵਿੱਚ ਸੋਧ ਕਰਨ ਦੇ ਨਾਮ 'ਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਖਤਮ ਕੀਤੀ ਸੀ, ਉਸ ਮਤ ਨੂੰ ਸਰਬਸੰਮਤੀ ਨਾਲ ਮੁੜ ਸ਼ਾਮਿਲ ਕੀਤਾ ਜਾਵੇ। ਚੀਫ ਖਾਲਸਾ ਦੀਵਾਨ ਦੇ ਮੈਂਬਰ ਸਰਦਾਰ ਸਤਨਾਮ ਸਿੰਘ ਮੁੰਬਈ ਅਤੇ ਸਰਦਾਰ ਅਵਤਾਰ ਸਿੰਘ ਦੀ ਮੈਂਬਰਸ਼ਿਪ ਜਿਹੜੀ ਹੈ ਰੱਦ ਕੀਤੀ ਹੈ। ਕਿਉਂ ਰੱਦ ਕੀਤੀ ਉਹਦਾ ਸਪਸ਼ਟੀਕਰਨ ਜਿਹੜਾ ਹੈ ਉਹ ਹਫ਼ਤੇ ਦੇ ਅੰਦਰ ਅੰਦਰ ਭੇਜਿਆ ਜਾਵੇ ਅਤੇ 2 ਦਿਨਾਂ ਦੇ ਅੰਦਰ ਅੰਦਰ ਹੀ ਊੜਾ ਫਾਰਮ ਜਮ੍ਹਾਂ ਕਰਵਾਏ ਜਾਣ ਅਤੇ ਨਾਲ ਹੀ ਸ੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਮਿਤੀ 30/6/2020 ਨੂੰ ਨਵੇਂ ਮੈਂਬਰ ਬਣਨ 'ਤੇ ਰੋਕ ਲਾਈ ਸੀ, ਇਹਦੇ ਬਾਵਜੂਦ ਨਵੇਂ ਮੈਂਬਰ ਸ਼ਾਮਿਲ ਕਰਨ ਬਾਰੇ ਜਿਹੜੀ ਸ਼ਿਕਾਇਤ ਪੁੱਜੀ ਹੈ ਉਹਦਾ ਸਪਸ਼ਟੀਕਰਨ ਦਿੱਤਾ ਜਾਵੇ। ਇਹ ਅੱਜ ਦੀ ਮੀਟਿੰਗ 'ਚ ਫੈਸਲਾ ਹੋਇਆ ਜੀ। ਦੋ ਮਹੀਨਿਆਂ ਤੋਂ ਬਾਅਦ ਕਿਸੇ ਵੀ ਸਮੇਂ ਦੀਵਾਨ ਦੇ ਸਾਰੇ ਮੈਂਬਰਾਂ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਨਮੁਖ ਹਾਜ਼ਰ ਕਰਕੇ ਪੁੱਛਗਿੱਛ ਕੀਤੀ ਜਾ ਸਕੇ। ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕ ਲੈਣ, ਜੇ ਢਲਿਆਈ ਹੈ ਤਾਂ ਸੁਧਾਈ ਕਰਵਾ ਲੈਣ ਅਤੇ 2 ਮਹੀਨਿਆਂ ਬਾਅਦ ਕਿਸੇ ਵੀ ਸਮੇਂ। ਸਿੰਘ ਸਾਹਿਬ ਤਿੰਨ
ਉਹਦੀ ਰਿਪੋਰਟ ਨੂੰ ਵੀ ਅੱਜ ਬਚਿਆ ਗਿਆ ਔਰ ਮੈਂਬਰਾਂ ਨੂੰ ਬੁਲਾਇਆ ਗਿਆ ਸੀ, ਮੈਂਬਰ ਅਤੇ ਅਹੁਦੇਦਾਰਾਂ ਦੀ ਜਿਹੜੀ ਅੱਜ ਜਵਾਬ ਤਲਬ ਕੀਤੀ ਹੈ, ਕਾਫੀ ਸਾਰੇ ਉਹਨਾਂ ਤੋਂ ਸਵਾਲਾਂ ਦੇ ਉੱਤਰ ਲਏ ਹੈ ਔਰ ਉੱਤਰ ਲੈਣ ਤੋਂ ਬਾਅਦ ਹੀ ਜਿਹੜੀ ਹੈ ਇਹ ਸਾਨੂੰ ਜਿਹੜਾ ਹੈ ਪਤਾ ਲੱਗਿਆ ਕਿ ਕੁਝ ਮੈਂਬਰ ਹਨ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਕੁਝ ਮੈਂਬਰ ਰਹਿਤ ਦੇ ਵਿੱਚ ਢਲਿਆਈ ਵੀ ਕਰ ਰਹੇ ਹੈ ਔਰ ਕਈ ਮੈਂਬਰ ਜਿਹੜੇ ਆ ਉਹ ਪੰਜ ਕਕਾਰਾਂ ਤੋਂ ਵੀ ਰਹਿਤ ਹੈਗੇ ਆ। ਇਹ ਹੁਣ ਰਿਪੋਰਟ ਓੜਾ ਫਾਰਮ ਜਦੋਂ ਹੁਣ ਦੋ ਦਿਨਾਂ ਦੇ ਅੰਦਰ ਦੇਣਗੇ, ਉਦੋਂ ਬਾਅਦ ਪਤਾ ਲੱਗੇਗਾ। ਅੱਜ ਕਾਫੀ ਉਹਨਾਂ ਦੀ ਜਵਾਬ ਤਲਪੀ ਇਸ ਪੱਖੋਂ ਹੋਈ ਹੈ ਕਿ ਦੋ ਸਾਲ ਹੋ ਗਏ ਅਸੀਂ ਇੱਕੋ ਚੀਜ਼ ਪੁੱਛ ਰਹੇ ਹਾਂ ਕਿ ਤੁਹਾਡੇ ਕਿੰਨੇ ਮੈਂਬਰ ਅੰਮ੍ਰਿਤਧਾਰੀ ਹੈ ਅਤੇ ਕਿੰਨੇ ਗੈਰ ਅੰਮ੍ਰਿਤਧਾਰੀ, ਸਾਨੂੰ ਇਹੋ ਹੀ ਨਹੀਂ ਦੱਸਿਆ ਜਾ ਰਿਹਾ ਦੋ ਸਾਲ ਤੋਂ, ਅਤੇ ਇਸੇ ਕਰਕੇ ਅੱਜ ਥੋੜ੍ਹਾ ਜਿਹਾ ਉਹਨਾਂ ਤੋਂ ਅਸੀਂ ਜਿਹੜੀ ਆ ਪੁੱਛ ਗਿੱਛ ਕੀਤੀ। ਹਾਂਜੀ, ਲਿਸਟ ਦਿੱਤੀ ਉਹਨਾਂ ਨੇ ਕੋਈ ਵੀ ਕਿੰਨੇ? ਦੋ ਦਿਨਾਂ ਦੇ ਅੰਦਰ ਅੰਦਰ ਕਹਿੰਦੇ ਅਸੀਂ ਦੇ ਦਿੰਦੇ ਹਾਂ। ਦੇਖੋ ਇਹ ਤਾਂ ਜੱਥਾ ਪ੍ਰੋਟੋਕੋਲ ਦੇ ਤਹਿਤ ਹੀ ਜਾਂਦਾ ਹੈਗਾ, ਹਰ ਸਾਲ ਚਾਰ ਜੱਥੇ ਜਾਂਦੇ ਆ ਅਤੇ ਇਹਦੀ ਤੇ ਤਾਂ ਰੋਕ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਨਾ ਹੀ ਰੋਕ ਹੋਣੀ। ਉਹ ਸਰਕਾਰ ਦੀ ਬਦਨੀਤੀ ਹੈ ਜੇ ਇਸ ਤਰ੍ਹਾਂ ਦਾ ਬਹਾਨਾ ਲਾਉਂਦੀ ਹੈ, ਅਦਰਵਾਈਜ਼ ਇਹਦੇ ਰੋਕਣ ਦੀ ਕੋਈ ਤੁੱਕ ਨਹੀਂ ਬਣਦੀ। ਦੇਖੋ ਮੈਂ ਕਹਿਣਾ ਚਾਹੁੰਦਾ ਹੈ ਕਿ ਭਾਰਤ ਜਿਹੜਾ ਨਾ ਜੀ, ਇਹ ਜੋੜ ਮੇਲਿਆਂ ਦਾ, ਤਿੱਥਾਂ ਤਿਉਹਾਰਾਂ ਦਾ, ਇਹਨਾਂ ਜੋੜ ਮੇਲਿਆਂ ਨਾਲ, ਤਿੱਥਾਂ ਤਿਉਹਾਰਾਂ ਨਾਲ ਲੋਕਾਂ ਦੀ ਜਿੱਥੇ ਆਸਥਾ ਜੁੜੀ ਹੈ, ਉੱਥੇ ਕਈ ਲੋਕਾਂ ਦੇ ਇਹ ਰੁਜ਼ਗਾਰ ਦਾ ਵੀ ਵਸੀਲਾ ਹੈਗੇ ਆ। ਸਰਕਾਰ ਕੋਰੋਨਾ ਦੌਰ ਦੇ ਵਿੱਚ ਦੋਹਰੇ ਮਾਪਦੰਡ ਅਪਣਾ ਰਹੀ ਹੈ, ਜਿੱਥੇ ਇੱਕ ਪਾਸੇ ਇਲੈਕਸ਼ਨ ਵਾਲੇ ਰਾਜਾਂ 'ਚ ਜਿਹੜਾ ਰੈਲੀਆਂ ਕਰਨ ਦੀ ਖੁੱਲ੍ਹ ਹੈ, ਅੰਦੋਲਨ ਹੋ ਰਹੇ ਨੇ, ਸਭ ਕੁਛ ਹੋ ਰਿਹਾ, ਅਤੇ ਅਜਿਹੇ ਮੌਕੇ ਜਦੋਂ ਦੋਹਰੇ ਮਾਪਦੰਡ ਸਰਕਾਰ ਵੱਲੋਂ ਸਾਹਮਣੇ ਆਉਂਦੇ ਆ ਅਤੇ ਲੋਕਾਂ ਦੇ ਵਿੱਚ ਰੋਹ ਦੀ ਭਾਵਨਾ ਦਾ ਪ੍ਰਗਟ ਹੋ ਜਾਣਾ ਜਿਹੜਾ ਉਹ ਸੁਭਾਵਿਕ ਹੈ। ਕਿਉਂਕਿ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਇਹ ਜਿਹੜੇ ਸਾਡੇ ਤਿੱਥ ਤਿਉਹਾਰ ਜੋੜ ਮੇਲੇ ਹੈ, ਇਹ ਕਈਆਂ ਦੇ ਰੁਜ਼ਗਾਰ ਦੇ ਨਾਲ ਵੀ ਜੁੜੇ ਹੋਏ ਆ, ਚਾਹੇ ਉਹ ਹਿੰਦੂਆਂ ਦੇ ਨੇ, ਚਾਹੇ ਸਾਡੇ ਸਿੱਖਾਂ ਦੇ ਨੇ, ਚਾਹੇ ਜੈਨੀਆਂ ਦੇ ਨੇ, ਚਾਹੇ ਬੋਧੀਆਂ ਦੇ ਨੇ, ਚਾਹੇ ਮੁਸਲਮਾਨਾਂ ਦੇ ਨੇ। ਅਤੇ ਜਦੋਂ ਸਰਕਾਰ ਜਿਹੜੀ ਇੱਕ ਤਰਫ ਖੁੱਲ੍ਹ ਦਿੰਦੀ ਹੈ ਅਤੇ ਇੱਕ ਤਰਫ ਜਿਹੜੀ ਆ ਰੋਕ ਲਾਉਂਦੀ ਹੈ, ਅਤੇ ਲੋਕ ਮਨਾਂ ਦੇ ਵਿੱਚ ਰੋਹ ਦਾ ਪੈਦਾ ਹੋਣਾ ਜਿਹੜਾ ਸੁਭਾਵਿਕ ਹੈ, ਅਤੇ ਮੇਰੇ ਖਿਆਲ ਹਜ਼ੂਰ ਸਾਹਿਬ ਦੀ ਧਰਤੀ ਦੇ ਉੱਤੇ ਉਹ ਰੋਹ ਜਿਹੜਾ ਹੈ ਪੈਦਾ ਹੋਇਆ, ਅਤੇ ਜਜ਼ਬਾਤੀ ਹੋ ਕੇ ਉਹ ਨੌਜਵਾਨਾਂ ਨੇ ਜਿਹੜਾ ਕੁਛ ਕੀਤਾ ਹੈਗਾ, ਅਤੇ ਸਰਕਾਰ ਨੂੰ ਜਿਹੜਾ ਹੈ ਉਹ ਫਰੋਕ ਦਿਲੀ ਦਿਖਾਉਂਦੇ ਹਾਂ, ਬਹੁਤੀ ਸਖਤੀ ਨੌਜਵਾਨਾਂ 'ਤੇ ਨਹੀਂ ਕਰਨੀ ਚਾਹੀਦੀ, ਬਾਈ ਨੌਜਵਾਨਾਂ 'ਤੇ ਕਿਸ ਪਰਚੇ ਜਿਹੜੇ ਉਹ ਰੱਦ ਕਰਨੇ ਚਾਹੀਦੇ ਜੀ, ਕਿਉਂਕਿ ਉਹ ਸਾਰਾ ਕੁਛ ਲੰਬੇ ਸਮੇਂ ਤੋਂ ਜਦੋਂ ਬੰਦ ਆ ਰਿਹਾ, ਸਰਕਾਰ ਦੇ ਦੋਹਰੇ ਮਾਪਦੰਡ ਜਿਹੜੇ ਆ ਉਹ ਸਾਹਮਣੇ ਆ ਰਹੇ ਆ, ਅਤੇ ਟ੍ਰੇਨਾਂ ਚੱਲ ਰਹੀਆਂ, ਹਵਾਈ ਜਹਾਜ਼ ਚੱਲ ਰਹੇ ਆ, ਤਾਂ ਕਿਤੇ ਨਾ ਕਿਤੇ ਰੋਹ ਪੈਦਾ ਹੁੰਦਾ, ਅਤੇ ਉਸ ਰੋਹ ਦਾ ਪ੍ਰਗਟਾਵਾ ਹੈ। ਸਰਕਾਰ ਨੂੰ ਇਹਦੇ ਬਾਰੇ ਸੰਵੇਦਨਸ਼ੀਲਤਾ ਤੋਂ ਕੰਮ ਲੈਣਾ ਚਾਹੀਦਾ ਹੈ, ਮਹਾਰਾਸ਼ਟਰ ਸਰਕਾਰ ਨੂੰ, ਔਰ ਵੱਡਾ ਫਰੋਕ ਦਿਲ ਜਿਹੜਾ ਹੈ ਉਹ ਲੱਗਦਾ ਕਿ ਜਾਣ ਬੁੱਝ ਕੇ ਕੀਤਾ ਗਿਆ। ਸਿੰਘ ਸਾਹਿਬ, ਜੇ ਚੋਣ ਰੈਲੀਆਂ ਹੋ ਰਹੀਆਂ, ਕੁੰਭ ਦਾ ਮੇਲਾ ਚੱਲ ਰਿਹਾ, ਤਾਂ ਉੱਥੇ ਕਿਉਂ ਨਹੀਂ? ਮੈਂ ਉਹੀ ਕਹਿ ਰਿਹਾ ਨਾ ਜੀ ਕਿ ਸਾਡੇ ਜਿਹੜੇ ਤਿੱਥ ਤਿਉਹਾਰ ਜੋੜ ਮੇਲੇ ਜਿਹੜੇ ਹੈ ਧਾਰਮਿਕ ਤੌਰ 'ਤੇ ਮਨਾਏ ਜਾਂਦੇ ਆ, ਚਾਹੇ ਹਿੰਦੂ ਮਨਾਉਂਦੇ ਆ, ਚਾਹੇ ਸਿੱਖ ਮਨਾਉਂਦੇ ਆ, ਚਾਹੇ ਮੁਸਲਮਾਨ ਮਨਾਉਂਦੇ ਆ, ਇਹ ਜਿੱਥੇ ਆਸਥਾ ਨਾਲ ਜੁੜੇ ਹੁੰਦੇ ਆ ਉੱਥੇ ਇਹ ਕਈਆਂ ਦੀ ਰੋਜ਼ੀ ਰੋਟੀ ਦਾ ਵਸੀਲਾ ਵੀ ਹੁੰਦੇ ਆ, ਅਤੇ ਲੋਕ ਲੰਬਾ ਸਮਾਂ ਨਹੀਂ ਬਰਦਾਸ਼ਤ ਕਰ ਸਕਦੇ। ਅੱਜ ਅਮੀਰ ਜਿਹੜਾ ਹੈਗਾ ਉਹ ਡਰ ਰਿਹਾ ਕਿ ਕੋਰੋਨਾ ਨਾ ਹੋ ਜਾਵੇ, ਲੇਕਿਨ ਗਰੀਬ ਜਿਹੜਾ ਉਹ ਡਰ ਰਿਹਾ ਕਿ ਲੋਕਡਾਊਨ ਨਾ ਲੱਗ ਜੇ। ਬੜਾ ਮਤਲਬ ਪੇਚੀਦਾ ਇੱਕ ਮਸਲਾ ਪੈਦਾ ਹੋ ਗਿਆ, ਕਿਉਂਕਿ ਗਰੀਬ ਮਰ ਜੂਗਾ ਜੇ ਲੋਕਡਾਊਨ ਲੱਗ ਗਿਆ, ਸਖਤੀਆਂ ਹੁੰਦੀਆਂ, ਗਰੀਬ ਮਰਦਾ ਹੈਗਾ, ਅਤੇ ਸਰਕਾਰ ਨੂੰ ਗਰੀਬਾਂ ਬਾਰੇ ਵੀ ਕੁਝ ਸੋਚਣਾ ਚਾਹੀਦਾ, ਜਾਂ ਵਿਦੇਸ਼ਾਂ ਦੀਆਂ ਸਰਕਾਰਾਂ ਵਾਂਗੂ ਮਹੀਨੇ ਦੇ ਮਹੀਨੇ ਪਤਾ ਦੇਣ ਅਤੇ ਸਾਰਾ ਕੁਝ ਬੰਦ ਕਰਨ। ਇਹ ਵਾਕਈ ਇਹ ਬਹੁਤ ਖਤਰਨਾਕ ਬਿਮਾਰੀ ਹੈ, ਜਿਵੇਂ ਵਿਦੇਸ਼ੀ ਸਰਕਾਰਾਂ ਜਿਹੜੀਆਂ ਆਪਣੇ ਲੋਕਾਂ ਨੂੰ ਮਹੀਨੇ ਦਾ ਜਿਹੜਾ ਉਹ ਰੋਜ਼ੀਨਾ ਦੇ ਰਹੀਆਂ, ਪੱਤਾ ਦੇ ਰਹੀਆਂ, ਉਹ ਪੱਤਾ ਦੇ ਕੇ ਸਾਰਾ ਕੁਝ ਬੰਦ ਕਰਨ ਫਿਰ ਲੋਕਾਂ ਦਾ। ਅਤੇ ਜਦੋਂ ਸਰਕਾਰ ਸਹੂਲਤ ਕੋਈ ਨਹੀਂ ਦੇ ਰਹੀ, ਲੋਕ ਆਪਣੀ ਰੋਜ਼ੀ ਰੋਟੀ ਲਈ ਜਦੋਂ ਸੜਕਾਂ 'ਤੇ ਆਉਂਦੇ ਆ, ਬਾਹਰ ਆਉਂਦੇ ਆ, ਚਾਹੇ ਉਹ ਮੇਲਿਆਂ 'ਚ ਆਉਂਦੇ ਨੇ ਜਾਂ ਆਉਂਦੇ ਆ, ਅਤੇ ਫਿਰ ਉਹਨਾਂ 'ਤੇ ਪਾਬੰਦੀਆਂ ਲਾਉਣੀਆਂ ਜਿਹੜੀਆਂ, ਇੱਕ ਕਿਸਮ ਦਾ ਭੁੱਖੇ ਮਾਰਨ ਵਾਲੀ ਗੱਲ ਹੈ ਜੀ। ਅਕਾਲ ਪੁਰਖ ਅੱਗੇ ਅਰਦਾਸ ਹੀ ਕਰਦੇ ਸੱਚੇ ਪਾਤਸ਼ਾਹ ਜਿਹੜਾ ਸਭ ਠੀਕ ਠਾਕ ਕਰੇ। ਸੰਗਤਾਂ ਲਈ ਕੀ ਸੰਦੇਸ਼ ਹੈ ਜੀ? ਸੰਗਤਾਂ ਲਈ ਇਹੋ ਹੀ ਹੈ ਕਿ ਅਸੀਂ ਆਪਣੇ ਤਿੱਥ ਤਿਉਹਾਰ ਜੋੜ ਮੇਲੇ ਜਿਹੜੇ ਹੈ ਜਾਂ ਸ਼ਤਾਬਦੀਆਂ, ਇਹ ਤਾਂ ਅਸੀਂ ਮਨਾਉਣੀਆਂ ਹੈਗੀਆਂ। ਸਰਕਾਰ ਨੇ ਜੋ ਕੋਈ ਹਦਾਇਤ ਦਿੱਤੀ ਹੈ, ਪ੍ਰਕੋਸ਼ਨ ਰੱਖਣ ਦੀ ਗੱਲ ਕੀਤੀ ਹੈ, ਕਰ ਲੈਣਾ ਚਾਹੀਦਾ। ਜਿਹੜੇ ਘੱਟ ਇਮਿਊਨਿਟੀ ਵਾਲੇ ਆ ਜਾਂ ਜਿਹੜੇ ਬਿਮਾਰ ਆ, ਜਿਨ੍ਹਾਂ ਨੂੰ ਖਤਰਨਾਕ ਪਹਿਲਾਂ ਹੀ ਬਿਮਾਰੀਆਂ ਹੈਗੀਆਂ, ਅਤੇ ਉਹ ਪਰਹੇਜ਼ ਕਰਨ, ਬਾਕੀ ਜਿਹੜੇ ਆ ਉਹ ਆਉਣ ਖੁੱਲ੍ਹ ਦਿਲੀ ਨਾਲ ਆਉਣ ਜੀ, ਮਨਾਉਣ ਦਿਨ ਤਿਉਹਾਰ 'ਚ।
करना बिल्कुल करांगे जी, वो थोड़ा जा आही कोरोना दे माहौल करके थोड़ा जा थोड़ा डिले हो गया, कोशिश है कि जल्दी करांगे। ठीक है, चलो जी भाई, काफी लेट पास किया गया एसजीपीसी वालों, मैं लगता कि पता नहीं पहला किया है, शायद पहला भी किया है, मेरी बहुत ही जानकारी नहीं। चलो कोई नहीं, जो करता दे रहा है दुरुस्त है, ठीक ही होंगे। हम अगर खबर समाप्त करते हैं, धन्यवाद।